मुर्दाबाद, कांग्रेस का गठबंधन मुर्दाबाद, मुर्दा पार्टी जिंदाबाद, जिंदाबाद नरेंद्र भाई मोदी जिंदाबाद, जिंदाबाद जिंदाबाद नरेंद्र भाई मोदी जिंदा गांधी मुर्दाबाद जिंदाबाद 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 नहीं सहेगा, नहीं सहेगा, नहीं सहेगा हिंदुस्तान, उपराष्ट्रपति का अपमान नहीं सहेगा, मुर्दाबाद राहुल गांधी मुर्दाबाद, मुर्दाबाद मुर्दाबाद राहुल गांधी हाय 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 राहुल गांधी मुर्दाबाद, मुर्दाबाद मुर्दाबाद मैडम मैडम साइड तो हाय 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 चलो चलो राहुल गांधी मुर्दाबाद ओ यार यार देखते हैं मुर्दाबाद मुर्दाबाद राहुल गांधी हाय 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 राहुल गांधी हाय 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 राहुल गांधी मुर्दाबाद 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 राहुल गांधी ਇਹ ਅੱਜ ਅਸੀਂ ਸਾਰੀ ਕਾਂਗਰਸ ਦਾ ਪੁਤਲਾ ਫੂਕਿਆ ਜੀ। ਉਹਨਾਂ ਨੇ ਸਾਡੇ ਉਪ ਰਾਸ਼ਟਰਪਤੀ ਦਾ ਜਿਹੜਾ ਉਹਨਾਂ ਨੇ ਮਮਿਕਰੀ ਕਰਕੇ ਉਹਨਾਂ ਦੀ ਤੁਹੀਨ ਕੀਤੀ ਹੈ। ਇਹ ਸੰਵਿਧਾਨਕ ਇੱਕ ਅਹੁਦਾ ਹੈ ਜਿਹੜਾ ਅਸੀਂ ਸਮਝਦੇ ਅੱਜ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇੰਨੇ ਉੱਚ ਅਹੁਦਿਆਂ 'ਤੇ ਬਹਿ ਕੇ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਾ ਕਿ ਇਹੋ ਜਿਹੇ ਉਪ ਰਾਸ਼ਟਰਪਤੀ ਦੇ ਆਪਣੇ ਹਿੰਦੁਸਤਾਨ ਦੇਸ਼ ਦੇ ਉਪ ਰਾਸ਼ਟਰਪਤੀ ਦੀ ਮਮਿਕਰੀ ਕਰਕੇ ਜੋ ਉਹਨਾਂ ਨੇ ਤੁਹੀਨ ਕੀਤੀ ਹੈ। ਅੱਜ ਉਹਨਾਂ ਦਾ ਅਸੀਂ ਪੁਤਲਾ ਫੂਕਿਆ ਜੀ। ਅੱਜ ਜਿਹੜਾ ਅੰਮ੍ਰਿਤਸਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਰਾਹੁਲ ਗਾਂਧੀ ਦਾ ਕਾਂਗਰਸ ਦਾ ਪੁਤਲਾ ਜਿਹੜਾ ਫੂਕਿਆ ਗਿਆ ਹੈ, ਇਹ ਰੋਸ ਵਜੋਂ ਹਿੰਦੁਸਤਾਨ ਦੇ ਵਿੱਚ ਹੀ ਪ੍ਰੋਟੈਸਟ ਹੋ ਰਹੇ ਨੇ। ਕਾਰਨ ਹੈ ਵੀ ਜਿਹੜੀ ਬਹੁਤ ਹੀ ਸਤਿਕਾਰ ਅਤੇ ਜਿਹੜੀਆਂ ਚੇਅਰਸ ਹੁੰਦੀਆਂ ਨੇ ਰਾਸ਼ਟਰਪਤੀ ਦੀ ਹੋ ਗਈ ਉਪ ਰਾਸ਼ਟਰਪਤੀ ਦੀ, ਇਹਨਾਂ ਨੇ ਜਿਹੜਾ ਉਪ ਰਾਸ਼ਟਰਪਤੀ ਜਗਦੀਪ ਜੀ ਦੀ ਜਿਹੜੀ ਮਮਿਕਰੀ ਕਰਕੇ ਜਾਂ ਉਹਨਾਂ ਦੀ ਨਕਲ ਕਰਕੇ ਜਿਹੜਾ ਇਹ ਇੱਕ ਉਸ ਚੇਅਰ ਨੂੰ ਜਿਹੜਾ ਅਪਮਾਨਿਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਆਪਣੀ ਸੂਝਬੂਝ ਇਹਨਾਂ ਦੀ ਇੰਨੀ ਕੀ ਆ ਜਿਹੜੀ ਉਹ ਚੇਅਰਾਂ ਜਿਹੜੀਆਂ ਕਿ ਰਿਸਪੈਕਟਿਡ ਚੇਅਰਾਂ ਨੇ ਪੋਲੀਟੀਕਲੀ ਚੀਜ਼ਾਂ ਤੋਂ ਵੀ ਉੱਪਰ ਉੱਠ ਕੇ ਨੇ, ਤਾਂ ਉਹਦੇ ਕਰਕੇ ਜਿਹੜਾ ਪ੍ਰੋਟੈਸਟ ਅੱਜ ਇਹਨਾਂ ਦਾ ਇੱਥੇ ਰੱਖਿਆ ਗਿਆ ਸੀ, ਜਿਹਦੇ ਵਿੱਚ ਨੌਜਵਾਨਾਂ ਵੱਲੋਂ ਖਾਸ ਤੌਰ 'ਤੇ ਆਪਣਾ ਰੋਸ ਜਿਹੜਾ ਪ੍ਰਗਟ ਕੀਤਾ ਗਿਆ। ਸੀਨੀਅਰ ਲੀਡਰਸ਼ਿਪ ਬੀਜੇਪੀ ਦੀ ਆਈ ਸੀ ਸਾਰੀ, ਸੋ ਦੇਸ਼ ਦੇ ਵਿੱਚ ਹੀ ਇਹ ਜਿਹੜੀ ਇਹਨਾਂ ਦੇ ਖਿਲਾਫ ਹੋ ਰਹੇ ਨੇ। ਅੱਜ ਇਹਨਾਂ ਗੱਲਾਂ ਕਰਕੇ ਰਾਹੁਲ ਗਾਂਧੀ ਅਤੇ ਉਹਦੀ ਜਿਹੜੀ ਸਮੁੱਚੀ ਜਿਹੜੀ ਟੀਮ ਹੈ ਉਹ ਅੱਜ ਡੇ ਬਾਏ ਡੇ ਨੀਚੇ ਜਾ ਰਹੀ ਹੈ। ਅੱਜ ਗ੍ਰਾਫ ਕਾਂਗਰਸ ਦਾ ਕਿੱਥੇ ਆ? ਅੱਜ ਤੁਸੀਂ ਗ੍ਰਾਫ ਦੀ ਗੱਲ ਕਰੋ, ਅੱਜ ਕਿੱਥੋਂ ਤੱਕ ਸਿਮੜ ਕੇ ਹੈਗੀ, ਅਤੇ ਆਉਣ ਵਾਲੀਆਂ 24 ਦੀਆਂ ਜਿਹੜੇ ਰਿਜ਼ਲਟ ਨੇ ਉਹ ਵੀ ਤੁਹਾਡੇ ਸਾਹਮਣੇ ਆਉਣਗੇ। ਬਹੁਤ ਵੱਡੀ ਗਿਣਤੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਸਰਕਾਰ ਬਣਾਉਣ ਜਾ ਰਹੇ, ਅਤੇ ਕਾਂਗਰਸ ਦਾ ਜਿਹੜਾ ਬਾਕੀ ਸਟੇਟ 'ਚੋਂ ਵੀ ਦਾਰਾ ਘਟਦਾ ਜਾ ਰਿਹਾ, ਇਹ ਇਹਨਾਂ ਗੱਲਾਂ ਕਰਕੇ ਹੀ ਹੈ। ਵਰਕਰ ਦੀ ਕਦਰ ਨਹੀਂ ਕਰਨੀ, ਆਪਣਿਆਂ ਦੀ ਬੇਇੱਜ਼ਤੀ ਕਰਨੀ, ਆਪਣੇ ਦੀ ਪਰਵਾਹ ਨਹੀਂ, ਘੁਟਾਲਿਆਂ ਦੀ ਸਰਕਾਰਾਂ
ਇਹ ਲੋਕਾਂ ਨੂੰ ਗੱਲ ਕਰਦੇ, ਸਭ ਤੋਂ ਵੱਧ ਘੁਟਾਲੇ ਔਨ ਰਿਕਾਰਡ ਹੈ, ਤੁਸੀਂ ਗੂਗਲ ਸਰਚ ਮਾਰ ਲਓ, ਕਿਤੇ ਵੀ ਚਲ ਜਾਓ, ਆਪਾਂ ਯੰਗਸਟਰ ਆ ਸਭ ਜਾਣਦੇ ਹਾਂ, ਸਭ ਤੋਂ ਵੱਧ ਜਿਹੜੇ ਘੁਟਾਲੇ ਜਿੰਨੇ ਵੀ ਹੋਏ ਆ ਉਹ ਕਾਂਗਰਸ ਸਰਕਾਰ ਵਾਲੇ ਹੋਏ ਆ।